पंजाबी देखते हुए सारे दर्शकों को मिल प्यार भरी सत श्री अकाल। स्वागत प्रोग्राम अज का मुद्दा दे विच मैं तुहाडी होस्ट आशमिता सारे नु इस प्रोग्राम दे विच स्वागत करदे आं। अज मैं तुहाडे नाल इक इहो जिहा टॉपिक लैके आई हाँ, भावें इहनूं तुसीं करंट न्यूज़ नहीं कह सकते, एक करंट न्यूज़ बन सकती है तो बन चुकी भी हैगी। हर साल इन कुछ महीनों के विच इस चीज़ नू लैके सानूं खबरां आंदियां सुनदियां, बट उहदे उत्ते कोई एक्शन नहीं लिता जा रहा। सो अज मैं प्रोग्राम पेश कर जा रही हूँ तुहाडे नाल। इट्स वेरी इंपोर्टेंट जो असी किसानों की गल करते हैं या इंडिया की एग्रीकल्चरल क्राइसिस की गल करते हैं, एक क्राइसिस ना कि सिर्फ खेतीबाड़ी तक या फार्मिंग पोल्ट्री तक या जो किसानों की गवर्नमेंट के नाल अज की डेट के स्ट्रगल चल रही है वो उत्ते गल हैगी। ऑफकोर्स ये वातावरण इनवायरमेंट की भी गल आती है, ये सस्टेनेबल एग्रीकल्चर की गल आती है कि किस तरह फार्मिंग दे विच एहो जे मैथड्स अपनाए जान जिदे नाल फार्मिंग लंबे समय ले एक हैल्दी तौर पर अगे वध सके, ना कि सिर्फ उन किसानों ले बट उन्हां ले जो कंस्यूमर्स हैं, जो लोकल रेजिडेंट्स है किसी भी एरिया दे विच जिथे खेतीबाड़ी एक मेजर इंडस्ट्री हैगी, जिस तरह पंजाब हरियाणा यूपी दे विच। सो ऑफकोर्स अज मैं तुहाडे नाल सैगमेंट पेश कर जा रही हाँ कि जदों अक्टूबर नवंबर का महीना आता है हर साल, जो राइस स्टब्स की बर्निंग होंगी है उस चीज़ को लैके ऑफकोर्स सानू बहुत एक पोलिटिकल तौर पर भी, एक इनवायरमेंटल तौर पर भी, एग्रीकल्चर तौर पर भी खबर सुनने मिलती हैं, बट हाले तक इस समस्या का कोई हल नहीं लभ्या गया। सो शायद अज के प्रोग्राम दे विच कोई एहोजे सोल्यूशनज या सजैशनज तुहाडे नाल असी पेश कर सकते हैगे, बट मोस्ट इंपोर्टेंटली जिथे इस इंसीडेंट्स नू लैके, इस इंसीडेंट्स ऑफ राइस स्टबल बर्निंग नू लैके इहदे पिछे जो साइंस हैगी उहदे नाल शुरू करदे हां। सो ऑफकोर्स जिथे साइंस की गल आती है, पंजाब की खेतीबाड़ी की गल आती है, एग्रीकल्चर फूड पोल्ट्री इन सारी चीज़ों की गल आती है, मैनू ज्वाइन करें, मैनू बहुत ही खुशी हो रही है इस गैस्ट नू अज दे प्रोग्राम दे विच इनवाइट करते हुए। सो प्लीज ज्वाइन मी इन वेलकमिंग, ज्वाइनिंग अस फ्रॉम शिकागो इलिनॉय, डॉक्टर रिशपाल सिंह बाजवा जी। सब तो पहले डॉक्टर बाजवा तुहाडा प्रोग्राम दे विच स्वागत, सत श्री अकाल। ਸਤਿ ਸ੍ਰੀ ਅਕਾਲ ਸ਼ਮਿਤਾ ਜੀ, ਤੁਹਾਨੂੰ ਵੀ ਤੇ ਸਭ ਜਸ ਪੰਜਾਬੀ ਦੇਖਣ ਵਾਲੇ ਦੂਰ ਦੇਸ਼ ਬੈਠੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸੋ ਗੁੱਡ ਟੂ ਹੈਵ ਯੂ ਡਾਕਟਰ ਬਾਜਵਾ, ਐਜ਼ ਆਲਵੇਜ਼ ਜਦੋਂ ਵੀ ਤੁਸੀਂ ਸਾਡੇ ਨਾਲ ਜੁੜਦੇ ਹੋ ਵੱਖ ਵੱਖ ਪ੍ਰੋਗਰਾਮਾਂ ਦੇ ਵਿੱਚ, ਤੁਸੀਂ ਆ ਕੇ ਸਾਨੂੰ ਵੇਰੀਅਸ ਪੋਲੀਟੀਕਲ ਐਂਡ ਸਾਇੰਟਿਫਿਕ ਇਨਸਾਈਟਸ ਜਾਣਕਾਰੀ ਦਿੰਦੇ ਹੋ, ਐਂਡ ਯੂ ਨੋ ਯੂ ਹੈਵ ਦਿਸ ਲੌਂਗ ਹਿਸਟਰੀ ਜਿੱਥੇ ਪੰਜਾਬ ਦੀ ਐਕਡੈਮਿਕ ਅਤੇ ਸਾਇੰਸ ਇੰਸਟੀਟਿਊਸ਼ਨਸ ਦੀ ਗੱਲ ਆਉਂਦੀ ਹੈ, ਭਾਵੇਂ ਉਹ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੀ ਗੱਲ ਲੈ ਲਓ, ਭਾਵੇਂ ਉਹ ਵੱਖ ਵੱਖ ਤੁਸੀਂ ਪੋਲੀਟੀਕਲ ਲੀਡਰਸ ਦੇ ਨਾਲ ਕਨੈਕਟ ਹੋ ਕੇ ਉਹਨਾਂ ਨੂੰ ਐਡਵਾਈਸ ਅਤੇ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਬਟ ਇੱਕ ਇਹੋ ਜਿਹੀ ਸਮੱਸਿਆ ਹੈ ਜਿਹਦੇ ਵਿੱਚ ਕੋਈ ਮਤਲਬ ਸਾਨੂੰ ਪ੍ਰੋਗਰੈਸ, ਕੋਈ ਫੋਰਵਰਡ ਮੂਵਮੈਂਟ, ਕੋਈ ਪੋਜ਼ਿਟਿਵ ਚੇਂਜ ਨਹੀਂ ਵੇਖਣ ਨੂੰ ਮਿਲਿਆ। ਜਿੱਥੇ ਪਰੇਲੀ ਦੀ ਗੱਲ ਆਉਂਦੀ ਹੈ, ਇਹ ਰਾਈਸ ਸਟਬਲ ਬਰਨਿੰਗ ਦੀ ਗੱਲ ਆਉਂਦੀ, ਇਹਦੇ ਨਾਲ ਪੋਲਿਊਸ਼ਨ, ਇਹਦੇ ਨਾਲ ਵੇਸਟੇਜ ਆਫ ਯੂ ਨੋ ਗੁੱਡ ਚੰਕ ਆਫ ਦਾ ਕ੍ਰਾਪ, ਇਹ ਸਾਰੀ ਚੀਜ਼ਾਂ ਇਸ ਇਸ਼ੂ ਦੇ ਵਿੱਚ ਇਨਕਲੂਡ ਹੁੰਦੀਆਂ। ਸਭ ਤੋਂ ਪਹਿਲੇ ਡਾਕਟਰ ਬਾਜਵਾ, ਆਈ ਜਸਟ ਵਾਂਟ ਟੂ ਆਸਕ ਯੂ, ਯੂ ਨੋ ਵਟ ਇਜ਼ ਦ ਮੇਨ ਰੀਜ਼ਨ, ਲੈਟਸ ਸਟਾਰਟ ਵਿਦ, ਇਹ ਬਰਨਿੰਗ ਹੁੰਦੀ ਕਿਉਂ ਹੈ? ਹਾਂਜੀ ਸ਼ਮਿਤਾ ਜੀ, ਦੇਖੋ ਇਹ ਦੱਸਣ ਤੋਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਦੇਖੀਏ ਵੀ ਜਿਹੜੀ ਅੱਜ ਦੀ ਆਪਾਂ ਦੁਨੀਆ 'ਚ ਰਹਿ ਰਹੇ ਹਾਂ, ਜਿਵੇਂ ਤੁਸੀਂ ਦੱਸਿਆ ਵੀ ਕਈ ਚੈਲੰਜਸ ਬਣੀਆਂ ਹੋਈਆਂ। 7.5 ਬਿਲੀਅਨ ਲੋਕਾਂ ਦਾ ਫੂਡ ਪੈਦਾ ਕਰਨਾ, ਮੁੜ ਕੇ ਜਿਹੜੇ ਰਿਸੋਰਸ ਡਿਪਲੀਟ ਹੋ ਰਹੇ ਉਹਨਾਂ ਦਾ ਧਿਆਨ ਰੱਖਣਾ, ਕਲਾਈਮੇਟ ਨੂੰ ਬਚਾਉਣਾ ਕਿਉਂਕਿ ਗ੍ਰੀਨ ਹਾਊਸ ਗੈਸਿਸ ਇਹਦੇ ਨਾਲ ਵੱਧ ਜਾਂਦੀਆਂ, ਇਹਦੇ ਨਾਲ ਨਾਲ ਇਕਾਨਮੀ ਨੂੰ ਵੀ ਠੀਕ ਰੱਖਣਾ ਪੈਣਾ। ਔਰ ਗਾਂ ਜਦੋਂ ਅਸੀਂ ਇੰਨਾ ਫੂਡ ਉਗਾਵਾਂਗੇ ਤਾਂ ਨਾਲ ਉਹਦੇ ਕ੍ਰਾਪ ਵੇਸਟ ਰੈਜੀਡਿਊ ਜਿਹੜਾ ਕਿ ਅੱਜ ਆਪਾਂ ਝੋਨਾ ਰਾਈਸ ਉਹਨੂੰ ਆਪਾਂ ਪੰਜਾਬੀ 'ਚ ਪਰਾਲੀ ਕਹਿੰਦੇ ਹਾਂ, ਪਰਾਲੀ, ਸੋ ਉਹਨੂੰ ਹੁਣ ਦੇਖਣਾ। ਹੁਣ ਇਹਦੇ ਕਾਰਨ ਇਹ ਹੈ ਜਦੋਂ ਇਹ ਇੰਨੀ ਹੋ ਗਈ, ਜਿਹੜਾ ਸਾਡਾ ਖਾਸ ਕਰਕੇ ਨਾਰਥ ਇੰਡੀਆ ਦੀ ਇਹ ਜ਼ਿਆਦਾ ਪ੍ਰੋਬਲਮ ਹੈ, ਰੈਸਟ ਆਫ ਦਾ ਕੰਟਰੀ 'ਚ ਘੱਟ। ਜਿਹੜਾ ਨਾਰਥ ਇੰਡੀਆ ਹੈ ਉਹ ਕੋਈ ਅਬਾਊਟ 1/3 ਲੈਂਡ ਹੈ ਸਾਡੇ ਕੋਲ, ਔਰ ਅਸੀਂ ਕੋਈ 30-33% ਫੂਡ ਉਗਾਉਂਦੇ ਹਾਂ, ਪਰ 45% ਇੰਡੀਆ
ਇਹਨਾਂ ਸਟੇਟਾਂ 'ਚ ਰਹਿ ਰਿਹਾ ਯੂਪੀ ਰਾਜਸਥਾਨ ਹਰਿਆਣਾ ਪੰਜਾਬ ਅਤੇ ਥੋੜ੍ਹੀਆਂ ਨਾਲ ਹੋ ਹੁਣ ਦੇਖਣ ਦੀ ਇੱਥੋਂ ਚੀਜ਼ ਆਉਂਦੀ ਤੁਸੀਂ ਪੁੱਛਿਆ ਸੀ ਵੀ ਇਹ ਪਰਾਲੀ ਦੀ ਇੰਨੀ ਪ੍ਰੋਬਲਮ ਕਿਉਂ ਦੇਖੀਏ ਜੇ ਅਸੀਂ ਆਪਣਾ ਸੋਇੰਗ ਪੈਟਰਨ ਦੇਖੀਏ ਅਤੇ ਜਿਹੜੀ ਕਣਕ ਹੈ ਉਹ ਅਸੀਂ ਸੋਰੀ ਜਿਹੜਾ ਰਾਈਸ ਹੈ ਅਸੀਂ ਉਹਨੂੰ ਹਾਰਵੈਸਟ ਕਰਦੇ ਹਾਂ ਅਕਤੂਬਰ ਅਰਲੀ ਨਵੰਬਰ ਔਰ ਜਿਹੜਾ ਸੋਇੰਗ ਪੀਰੀਅਡ ਹੈ ਅੱਗੇ ਵੀਟ ਵਾਸਤੇ ਜਿਹੜੀ ਕਿ ਇੱਕ ਵਿੰਟਰ ਕਰਾਪ ਹੈ ਉਹ ਬਹੁਤ ਕੇਸਿਸ 'ਚ ਦੋ ਤੋਂ ਤਿੰਨ ਹਫ਼ਤੇ ਹੀ ਮਿਲਦਾ ਹੁਣ ਦੋ ਤੋਂ ਤਿੰਨ ਹਫ਼ਤੇ ਦੇ ਵਿੱਚ ਅੱਗੇ ਆਪਾਂ ਦੇਖਾਂਗੇ ਮਿਲੀਅਨਸ ਆਫ ਟਨਸ ਆਫ ਪਰਾਲੀ ਔਰ ਇਹ ਤਾਂ ਵੀ ਵੱਧ ਗਈ ਕਿ ਜਿਹੜੀ ਸਾਡੀ ਮਸ਼ੀਨ ਹਾਰਵੈਸਟਿੰਗ ਆ ਗਈ ਜਿਹੜੀ ਉਹ ਮਸ਼ੀਨ ਨਾਲ ਅਸੀਂ ਕੰਬਾਈਨ ਜਿਹਨੂੰ ਕਹਿੰਦੇ ਹਾਂ ਉਹ ਘੱਟੋ ਘੱਟ 15 ਸੈਂਟੀਮੀਟਰ ਜਿਹੜਾ ਸਟੱਬ ਹੈ ਉਹ ਗਰਾਊਂਡ 'ਤੇ ਛੱਡ ਜਾਂਦਾ ਹੁਣ ਜ਼ਿਮੀਂਦਾਰ ਕੋਲ ਐਡੀ ਜਲਦੀ ਹੋਰ ਕੋਈ ਪ੍ਰੋਸੀਜਰ ਨਹੀਂ ਗੇ ਉਹਨਾਂ ਦੇ ਫਾਈਨੈਂਸ਼ੀਅਲ ਰਿਸੋਰਸਿਸ ਹੈ ਨਹੀਂ ਮਸ਼ੀਨ ਉਹ ਆਪਣੀ ਲੈ ਨਹੀਂ ਸਕਦੇ ਰੈਂਟ ਕਰਨ ਵਾਸਤੇ ਵੀ ਕਈ ਵਾਰੀ ਪੈਸੇ ਨਹੀਂ ਹੁੰਦੇ ਕਿਉਂਕਿ ਨਫ਼ਾ ਨੁਕਸਾਨ ਤਾਂ ਦੇਖਣਾ ਜੀ ਆਪਣੀ ਫਸਲ ਤੋਂ ਕੀਮਤਾਂ ਬੜੀਆਂ ਘੱਟ ਹੈ ਅਨਸਟੇਬਲ ਹੈ ਫਿਰ ਉਹ ਕੀ ਕਰਦੇ ਆ ਉਹਨਾਂ ਕੋਲ ਕੋਈ ਮੈਥਡ ਲੱਭਦਾ ਚੀਪ ਇਕਨੋਮਿਕਲ ਐਂਡ ਫਾਸਟ ਉਹ ਇਹਨੂੰ ਬਰਨ ਕਰ ਦਿੰਦੇ ਹੁਣ ਪੰਜਾਬ ਹਰਿਆਣੇ 'ਚ 48% ਪਰਾਲੀ ਜਿਹੜੀ ਹੈ ਉਹ ਬਰਨ ਕੀਤੀ ਜਾਂਦੀ ਹੈ ਮੋਰ ਦੈਨ 90% ਫਾਰਮਰ ਜਿਹੜੇ ਪੰਜਾਬ ਦੇ ਆ ਉਹ ਡਿਸਪਾਈਟ ਲੈਜਿਸਲੇਸ਼ਨ ਉਹਨਾਂ ਨੂੰ ਡਿਸਓਬੇਂਸ ਕਰਕੇ ਉਹ ਜਲਾ ਦਿੰਦੇ ਆ ਹੁਣ ਗੌਰਮੈਂਟ ਇਹਦੇ 'ਚ ਲੈਜਿਸਲੇਸ਼ਨ ਤਾਂ ਬਣਾਉਂਦੀ ਹੈ ਸਟ੍ਰਿਕਟਲੀ ਫਾਲੋ ਤਾਂ ਨਹੀਂ ਕਰਦੀ ਕਿਉਂਕਿ ਉਹਨਾਂ ਨੂੰ ਵਿੱਚੋਂ ਪਤਾ ਬਈ ਜ਼ਿਮੀਂਦਾਰ ਦਾ ਵੀ ਰਿਸੋਰਸ ਹੈ ਨਹੀਂ ਉਹਦੇ ਕੋਲ ਪੈਸੇ ਹੈ ਨਹੀਂ ਪੋਲਸੀ ਅਸੀਂ ਦਿੱਤੀ ਨਹੀਂ ਆਲਟਰਨੇਟ ਚੰਗੇ ਪ੍ਰੋਵਾਈਡ ਨਹੀਂ ਕੀਤੇ ਸੋ ਇਸ ਕਰਕੇ ਫਿਰ ਉਹ ਬਰਨਿੰਗ ਹੁੰਦੀ ਹੈ ਜੀ ਡਾਕਟਰ ਸਾਹਿਬ ਯੂ ਨੋ ਵੰਸ ਅਗੇਨ ਜੋ ਇਸ ਚੀਜ਼ ਦੀ ਮਤਲਬ ਜੋ ਕਾਰਨ ਹੈਗਾ ਜੋ ਇਹਦੀ ਬੈਕਗਰਾਊਂਡ ਹੈਗੀ ਇਹ ਇੱਕ ਇੱਕ ਨੈਸੈਸਿਟੀ ਬਣ ਚੁੱਕੀ ਹੈ ਇੱਕ ਨੈਸੈਸਰੀ ਈਵਲ ਅਸੀਂ ਕਹਿ ਸਕਦੇ ਹਾਂ ਬਣ ਚੁੱਕਿਆ ਉਨ ਕਿਸਾਨਾਂ ਲਈ ਜਿਸ ਤਰ੍ਹਾਂ ਤੁਸੀਂ ਕਿਹਾ ਦੇ ਹੈਵ ਨੋ ਅਦਰ ਚੋਇਸ ਰਾਈਟ ਇਕਨੋਮਿਕ ਤੌਰ 'ਤੇ ਅਤੇ ਜੋ ਇਹ ਕਰੋਪਸ ਦੀ ਇਹ ਵੇਸਟੇਜ ਹੈਗੀ ਹੈ ਐਕਸਟਰਾ ਤੁਸੀਂ ਕਹਿ ਲਓ ਸਰਪਲਸ ਹੈਗਾ ਉਹਨੂੰ ਡਿਸਪੋਜ਼ ਕਰਨਾ ਇਹੋ ਹੀ ਉਹਨਾਂ ਦੇ ਕੋਲ ਇੱਕ ਜ਼ਰੀਆ ਰਹਿ ਗਿਆ ਬਟ ਦੈਟ ਬੀਂਗ ਸੈਡ ਦੇਰ ਆਰ ਸਰਟਨ ਸਸਟੇਨੇਬਲ ਵੇਜ਼ ਜਿਨ੍ਹਾਂ ਦੇ ਰਾਹੀਂ ਇੱਕ ਤਾਂ ਇਹ ਬਰਨਿੰਗ ਨੂੰ ਅਵੋਇਡ ਕੀਤਾ ਜਾ ਸਕਦਾ ਹੈ ਜਿਹਦੇ ਕਰਕੇ ਕਿੰਨੇ ਹਾਰਮਫੁਲ ਸਾਈਡ ਇਫੈਕਟਸ ਹੁੰਦੇ ਭਾਵੇਂ ਉਹ ਪੋਲਿਊਸ਼ਨ ਹੋਏ ਔਰ ਵੱਖ ਵੱਖ ਚੀਜ਼ਾਂ ਆਉਂਦੀਆਂ ਉਸ ਤੋਂ ਬਾਅਦ ਬਟ ਦੇਰ ਆਰ ਅਦਰ ਵੇਜ਼ ਦੈਟ ਦਿਸ ਕੈਨ ਬੀ ਮੈਨੇਜ ਰਾਈਟ ਸੋ ਮੈਂ ਇਨ ਚੀਜ਼ਾਂ ਬਾਰੇ ਤੁਹਾਡੇ ਵਿਚਾਰ ਜ਼ਰੂਰ ਸੁਣਨਾ ਚਾਹੁੰਦੀ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਡਾਕਟਰ ਰਸ਼ਪਾਲ ਸਿੰਘ ਬਾਜਵਾ ਜੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ 'ਤੇ ਗੱਲ ਹੋ ਰਹੀ ਹੈ ਅਫਕੋਰਸ ਕਿਸਾਨਾਂ ਦੇ ਵੱਖ ਵੱਖ ਸਮੱਸਿਆਵਾਂ ਦੀ ਕਿ ਜਿੱਥੇ ਇੱਕ ਤਾਂ ਅਫਕੋਰਸ ਇਹ ਮੋਰਚਾ ਚੱਲ ਰਿਹਾ ਇਨ ਐਗਰੀਕਲਚਰ ਬਿੱਲਸ ਨੂੰ ਲੈ ਕੇ ਇਹ ਤਾਂ ਇੱਕ ਪੋਲਿਸੀ ਪ੍ਰੋਬਲਮ ਹੋ ਗਈ ਬਟ ਜੋ ਇਨਵਾਇਰਮੈਂਟਲ ਪ੍ਰੋਬਲਮਸ ਹੈਗੀਆਂ ਜੋ ਐਗਰੀਕਲਚਰਲ ਇੰਡਸਟਰੀ ਦੇ ਵਿੱਚ ਵੱਖ ਵੱਖ ਇਸ਼ੂਜ਼ ਹਨ ਉਹਨਾਂ ਦੀ ਅੱਜ ਗੱਲ ਕਰ ਰਹੇ ਹਾਂ ਅਤੇ ਜੋ ਸੀਜ਼ਨ ਹੁਣ ਆ ਰਿਹਾ ਉਸ ਚੀਜ਼ ਬਾਰੇ ਇਹ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰ ਰਹੇ ਹਾਂ ਸਾਡੇ ਨਾਲ ਜੁੜੇ ਹਨ ਇੱਕ ਸਾਇੰਟਿਫਿਕ ਸਾਨੂੰ ਪਰਸਪੈਕਟਿਵ ਦੇਣ ਲਈ ਸ਼ਿਕਾਗੋ ਤੋਂ ਡਾਕਟਰ ਰਿਸ਼ਪਾਲ ਸਿੰਘ ਬਾਜਵਾ ਜੀ ਇੱਕ ਵਾਰੀ ਫਿਰ ਡਾਕਟਰ ਬਾਜਵਾ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਡਾਕਟਰ ਬਾਜਵਾ ਗੱਲ ਹੋ ਰਹੀ ਹੈ ਰਾਈਸ ਸਟਬਲ ਬਰਨਿੰਗ ਦੀ ਇਸ ਚੀਜ਼ ਦਾ ਹੁਣ ਸੀਜ਼ਨ ਆਉਣ ਵਾਲਾ ਹੈ ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸ ਰਹੇ ਸੀ ਅਕਤੂਬਰ ਨਵੰਬਰ ਦੇ ਵਿੱਚ ਇਹ ਚੀਜ਼ ਜ਼ਿਆਦਾ ਵੇਖਣ ਨੂੰ ਮਿਲਦੀ ਹੈ ਸਭ ਤੋਂ ਪਹਿਲੇ ਜਦੋਂ ਇਹ ਬਰਨਿੰਗ ਹੁੰਦੀ ਹੈ ਇਸ ਸਟਬਲ ਦੀ ਬਰਨਿੰਗ ਹੁੰਦੀ ਹੈ ਇਸ ਐਕਸੈਸ ਕਰੋਪ ਦੇ ਪੋਰਸ਼ਨ ਦੀ ਬਰਨਿੰਗ ਹੁੰਦੀ ਹੈ ਉਹਦੇ ਵਿੱਚ ਆਈ ਮੀਨ ਦਿਸ ਇਜ਼ ਅ ਵੈਰੀ ਟੈਕਨੀਕਲ ਕੁਐਸਚਨ ਰਾਈਟ ਬਟ ਇਹ ਜਾਣਕਾਰੀ ਲਈ ਬਹੁਤ ਇੰਪੋਰਟੈਂਟ ਹੈ ਕਿ ਇਹ ਕੋਈ ਮਤਲਬ ਮਾਮੂਲੀ ਜਾਂ ਧੂੰਆਂ ਨਹੀਂ ਹੁੰਦਾ ਇਹ ਐਕਚੁਅਲੀ ਹੈਜ਼ ਵੈਰੀ ਹਾਰਮਫੁਲ ਐਲੀਮੈਂਟਸ ਰਾਈਟ ਸੋ ਉਸ ਸਮੋਕ ਦੇ ਵਿੱਚ ਉਨ ਐਮਿਸ਼ਨਸ ਦੇ ਵਿੱਚ ਕੀ ਕੁਛ ਹੁੰਦਾ ਹੈ ਖਾਸ ਕਰਕੇ ਜਿੱਥੇ ਯੂ ਨੋ ਡੈਮੇਜਿੰਗ ਐਲੀਮੈਂਟਸ ਦੀ ਗੱਲ ਆਉਂਦੀ ਹੈ ਹਾਂਜੀ ਅਸ਼ਮਿਤਾ ਜੀ ਦੇਖੋ ਇਸ ਸਾਲ ਦੁਨੀਆ ਨੇ ਕੁਝ 750 ਮਿਲੀਅਨ ਟਨ ਰਾਈਸ ਪੈਦਾ ਕੀਤਾ ਇੰਡੀਆ ਕੋਈ 120 ਮਿਲੀਅਨ ਟਨ ਪੈਦਾ ਕਰੇਗਾ ਔਰ ਪੰਜਾਬ ਦੇ ਵਿੱਚ ਨਾਰਥ ਇੰਡੀਆ 'ਚ ਉਹਦਾ ਕੰਸੀਡਰੇਬਲ ਅਮਾਊਂਟ 40% ਇੱਥੋਂ ਆਏਗਾ ਹੁਣ ਐਜ਼ ਏ ਮੈਟਰ ਆਫ ਰੂਲ ਅਗਰ 1 ਟਨ ਰਾਈਸ ਹੈ ਤਾਂ ਉਹਦੀ 1.5 ਟਨ ਜਿਹੜੀ ਹੈ
ਉਹ ਪਰਾਲੀ ਤੇ ਵੇਸਟ ਹੁੰਦਾ ਹੁਣ ਇਹ ਸਾਰਾ ਇਸ ਸਾਲ ਬਣਨਾ ਤੁਸੀਂ ਇਹ ਪੁੱਛਿਆ ਵੀ ਹੁਣ ਇਹਦੇ ਜਿਹੜੀ ਕੰਪੋਜੀਸ਼ਨ ਜਾਂ ਉਹਦੇ ਵਿੱਚ ਹੈ ਕੀ ਉਹ ਇੱਕ ਮਿਕਸਚਰ ਹੈ ਤਿੰਨ ਚਾਰ ਚੀਜ਼ਾਂ ਉਹਦੇ ਵਿੱਚ ਬੜੀਆਂ ਟਾਕਸਿਕ ਗੈਸਿਜ਼ ਹੈ ਕਾਰਬਨ ਮੋਨੋਆਕਸਾਈਡ ਕਾਰਬਨ ਡਾਈਆਕਸਾਈਡ ਸਲਫਰ ਆਕਸਾਈਡ ਸਲਫਰ ਡਾਈਆਕਸਾਈਡ ਔਰ ਮੀਥੇਨ ਇਹਦੇ ਵਿੱਚ ਉਹੀ ਹੈ ਜਿਹੜੀਆਂ ਆਪਣੀਆਂ ਗੈਸਿਜ਼ ਗ੍ਰੀਨ ਹਾਊਸ ਇਫੈਕਟ ਗਲੋਬਲ ਵਾਰਮਿੰਗ ਕਰਦੀ ਇਸ ਤੋਂ ਇਲਾਵਾ ਇਹਦੇ ਵਿੱਚ ਔਰਗੈਨਿਕ ਵੋਲੇਟਾਈਲ ਕੰਪਾਊਂਡਸ ਹੁੰਦੇ ਹੈ ਹਾਈਡਰੋਕਾਰਬਨਸ ਹੁੰਦੇ ਹੈ ਫਿਰ ਇਹਦੇ ਵਿੱਚ ਕਈ ਕੈਮੀਕਲਸ ਹੁੰਦੇ ਹੈ ਅਮੋਨੀਆ ਨਾਈਟ੍ਰਾਈਡ ਨਾਈਟ੍ਰੋਜਨ ਸੋ ਇਹ ਜਦੋਂ ਔਰ ਸਭ ਤੋਂ ਜ਼ਿਆਦਾ ਫਿਰ ਇਹ 'ਚ ਕੀ ਹੈ ਉਹਨੂੰ ਅਸੀਂ ਕਹਿੰਦੇ ਹਾਂ ਪਾਰਟੀਕੁਲਰ ਮੈਟਰ ਜਿਵੇਂ ਹੁਣ ਤੁਸੀਂ ਦੇਖਿਆ ਵੀ ਕੈਲੀਫੋਰਨੀਆ ਅੱਗਾਂ ਲੱਗੀਆਂ ਸੀ ਔਰ ਤੁਹਾਡੇ ਉਹ ਨਿਊਯਾਰਕ ਵਿੱਚ ਵੀ ਉਹ ਧੂੰਆਂ ਆਇਆ ਔਰ ਉਹ ਹੁਣ ਜਿਹੜਾ ਧੂੰਆਂ ਹੈ ਉਹਦੇ 'ਚ ਸਾਰੀਆਂ ਚੀਜ਼ਾਂ ਰਲੀਆਂ ਹੈ ਇਟਸ ਵੈਰੀ ਟਾਕਸਿਕ ਔਰ ਇਹਦੇ ਨਾਲ ਏਅਰ ਪੋਲਿਊਸ਼ਨ ਹੁੰਦੀ ਹੈ ਏਅਰ ਪੋਲਿਊਸ਼ਨ ਦੁਨੀਆ 'ਚ ਕੋਈ 10 ਮਿਲੀਅਨ ਡੈਥ ਕਰਦੀ ਹੈ ਇੰਡੀਆ ਦੇ ਵਿੱਚ ਕੋਈ 1.25 ਮਿਲੀਅਨ ਲੋਕ ਇਹਦੇ ਨਾਲ ਮਰ ਜਾਂਦੇ ਹੈ ਔਰ 6 ਲੱਖ ਜਿਹੜੇ ਹੈ ਉਹਨਾਂ ਦੀ ਪ੍ਰੀ ਮੈਚੋਰ ਡੈਥ ਹੁਣ ਦੇਖੋ ਦਿੱਲੀ ਦੇ ਵਿੱਚ ਅਗਰ ਅੱਜ ਦੇ ਦਿਨ ਵਰਗਾ ਵਾਤਾਵਰਨ ਚੱਲਦਾ ਰਹੇ ਉੱਥੇ ਰਹਿਣ ਵਾਲੇ ਦੀ ਜਿਹੜੀ ਐਕਸਪੈਕਟਡ ਲਾਈਫ ਹੈ ਉਹ 7 ਸਾਲ ਛੋਟੀ ਹੋ ਜਾਏਗੀ ਸੋ ਗੌਰਮੈਂਟ ਆਫ ਇੰਡੀਆ ਔਰ ਜਿਹੜੇ ਲੋਕ ਦਿੱਲੀ 'ਚ ਅਗਰ ਕੋਈ ਸੁਣ ਰਹੇ ਹੈ ਉਹਨਾਂ ਨੂੰ ਇਹਦਾ ਧਿਆਨ ਕਰਨਾ ਪਏਗਾ ਹੁਣ ਤੁਸੀਂ ਇਹ ਦੇਖੋ ਜਦੋਂ ਇੰਨੀਆਂ ਚੀਜ਼ਾਂ ਹੈ ਔਰ ਦੁਨੀਆ ਦੇ ਇਹਦੇ 'ਚ ਮਿਲੀਅਨਸ ਆਫ ਡਾਲਰ ਟ੍ਰਿਲੀਅਨਸ ਆਫ ਡਾਲਰ ਲੱਗ ਜਾਂਦਾ ਹੈ ਟੂ ਮਿਟੀਗੇਟ ਦਾ ਕਲਾਈਮੇਟ ਸੋ ਇਹ ਜਿਹੜੀ ਸਾਰੀ ਆਪਾਂ ਗੱਲ ਕੀਤੀ ਇੱਥੋਂ ਇਹਦਾ ਭਾਵ ਇਹ ਹੈ ਵੀ ਇਕੱਲਾ ਆਪਾਂ ਕਿਸਾਨ ਨੂੰ ਇਹਦੇ 'ਚ ਬਲੇਮ ਕਰ ਦਿੰਦੇ ਹਾਂ ਉਹਦਾ ਇਕੱਲੇ ਦਾ ਕੋਈ ਕਸੂਰ ਨਹੀਂ ਹੈ ਇਹ ਠੀਕ ਹੈ ਉਹਦਾ ਇੱਕ ਪ੍ਰੋਡਿਊਸ ਉਹਦੇ ਕੋਲ ਹੁੰਦਾ ਹੁਣ ਡਿਸਪੋਜ਼ਲ ਵੀ ਉਹਦੀ ਪ੍ਰੋਬਲਮ ਹੈ ਪੈਸੇ ਉਹਦੇ ਕੋਲ ਹੈ ਨਹੀਂ ਆਲਟਰਨੇਟ ਮੈਥਡ ਅੱਗੇ ਚੱਲ ਕੇ ਦੇਖਾਂਗੇ ਉਹਦੇ ਕੋਲ ਅਡਾਪਟ ਕਰਨ ਨੂੰ ਪੈਸੇ ਹੈ ਨਹੀਂ ਸੋ ਗਵਰਨਮੈਂਟ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਇਹਨੂੰ ਇੱਕ ਪੋਲੀਟੀਕਲ ਇਸ਼ੂ ਨਹੀਂ ਕਰ ਦੇਣਾ ਚਾਹੀਦਾ ਕੋਈ ਇੰਨਾ ਚਾਹੀ ਐਜੀਟੇਸ਼ਨ ਕਰਦੇ ਹੀ ਰਹਿਣਾ ਕੋਈ ਐਸੀ ਗੱਲ ਨਹੀਂ ਹੈ ਅਸੀਂ ਸਾਇੰਟਿਫਿਕ ਸਾਡੇ ਇੰਨੇ ਉੱਥੇ ਲੈਜਿਸਲੇਸ਼ਨ ਦੂਜੇ ਬਣੇ ਅੱਗੇ ਚੱਲ ਕੇ ਦੇਖਦੇ ਹਾਂ ਪਰ ਪੋਲੀਟੀਸ਼ੀਅਨ ਵਿੱਚ ਤਾਂ ਬਹੁਤ ਸੀਰੀਅਸ ਹੋਣਾ ਪਏਗਾ ਸੋ ਇਹਦੇ ਨਾਲ ਜਿਹੜੇ ਹੈਲਥ ਇਫੈਕਟਸ ਹੈ ਬਰਨਿੰਗ ਆਈ ਸਕਿਨ ਕੈਂਸਰ ਸਕਿਨ ਰੈਸ਼ਿਸ ਸਟ੍ਰੋਕਸ ਐਜ਼ਮਾ ਕਾਰਡੀਅਕ ਅਰੈਸਟ ਹਾਰਟ ਅਟੈਕ ਯੂ ਕੈਨ ਗੋ ਆਨ ਐਂਡ ਆਨ ਸਾਰਾ ਦਿਨ ਆਪਾਂ ਇੱਥੇ ਬੋਲ ਸਕਦੇ ਹਾਂ ਏਅਰ ਪੋਲਿਊਸ਼ਨ 'ਤੇ ਸੋ ਇਹ ਬੜੀ ਇੱਕ ਜਿਹੜੀ ਹੈ ਇਹ ਬੜੀ ਇੱਕ ਪ੍ਰੋਬਲਮ ਹੈ ਔਰ ਇਹਦੇ 'ਚ ਇੱਕ ਹੋਰ ਚੀਜ਼ ਦੇਖਣਾ ਪਏਗਾ ਜਿਹੜੀ ਇਹ ਬਰਨਿੰਗ ਹੈ ਇਹਦੇ 2 ਸੀਜ਼ਨ ਹੈ ਹੁਣ ਕਣਕ ਵੀ ਹੁੰਦੀ ਹੈ ਉਦੋਂ ਵੀ ਥੋੜ੍ਹੀਆਂ ਜਿਹੀਆਂ ਚੀਜ਼ਾਂ ਜ਼ਰੂਰ ਜਲਾਈਆਂ ਜਾਂਦੀਆਂ ਪਰ ਇਹ ਐਟਮੋਸਫੇਰਿਕ ਪ੍ਰੈਸ਼ਰ ਟੈਂਪਰੇਚਰ ਰਿਲੇਟਿਵ ਹਿਊਮਿਡਿਟੀ ਮੀਨਸ ਮੋਇਸਚਰ ਕੰਟੈਂਟ ਔਰ ਉਹਦੇ ਨਾਲ ਜਿਹੜੀ ਵਿੰਡ ਸਪੀਡ ਔਰ ਅਦਰ ਮੈਟਰੋਲੋਜੀਕਲ ਜਿਹੜੀਆਂ ਕੰਡੀਸ਼ਨ ਹੈ ਉਹ 'ਤੇ ਡਿਪੈਂਡ ਕਰਦਾ ਹੁਣ ਦੇਖੋ ਜਿਹੜਾ ਅਕਤੂਬਰ ਨਵੰਬਰ ਕਿਉਂ ਜ਼ਿਆਦਾ ਡੇਂਜਰਸ ਹੋ ਗਿਆ ਉਦੋਂ ਕੀ ਹੁੰਦਾ ਕਿ ਟੈਂਪਰੇਚਰ ਘੱਟ ਹੁੰਦਾ ਜਿਹੜੀ ਹਵਾ ਦੀ ਸਪੀਡ ਥੋੜ੍ਹੀ ਘੱਟ ਹੁੰਦੀ ਹੈ ਔਰ ਉਹ ਜਿਹੜੀ ਬਰਨਿੰਗ ਆ ਬੜੀ ਸਟੇਬਲ ਹੁੰਦੀ ਹੈ ਔਰ ਉਹ ਜਿਹੜਾ ਹੈਗਾ ਉਹਦੀ ਮੂਵਮੈਂਟ ਬੜੀ ਸਲੋ ਹੁੰਦੀ ਹੈ ਜਿੱਥੇ ਉਹ ਜਾਂਦਾ ਉੱਥੇ ਉਹ ਕਈ ਦਿਨਾਂ ਵਾਸਤੇ ਉਹ ਧੂੰਆਂ ਸਟੱਕ ਹੋ ਜਾਂਦਾ ਸੋ ਦਿੱਲੀ ਦੀ ਕੋਈ ਜੀਓਗ੍ਰਾਫੀਕਲ ਸਿਚੁਏਸ਼ਨ ਇਹ ਜਿਹੀ ਹੈ ਕਿ ਉਹ ਆਲ ਸਰਾਊਂਡਡ ਬਾਈ ਯੂਪੀ ਹਰਿਆਣਾ ਐਂਡ ਪੰਜਾਬ ਔਰ ਉੱਥੇ ਫਿਰ ਇਹ ਜਿਹੜੀ ਬਰਨਿੰਗ ਅਬਾਊਟ ਇੰਡੀਆ ਇਸ ਸਾਲ 92 ਮਿਲੀਅਨ ਟਨਸ ਇਸ ਸਟਬਲ ਬਰਨ ਕਰੇਗਾ ਜਿਹਦੇ ਵਿੱਚੋਂ ਰਾਈਸ ਦੀ ਮੈਜੋਰਟੀ ਹੈ ਔਰ ਪੰਜਾਬ ਵਾਲੇ 20 ਮਿਲੀਅਨ ਟਨ ਬਰਨ ਕਰਨਗੇ ਹਰਿਆਣਾ ਕੋਈ 14-15 ਮਿਲੀਅਨ ਟਨ ਬਰਨ ਕਰੇਗਾ ਸੋ ਇਹ ਸਿਚੁਏਸ਼ਨ ਹੈ ਇਹਦੀ ਗ੍ਰੈਵਿਟੀ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਇਹ ਇੱਕ ਡੀਪ ਕੰਸਰਨ ਜਿਹੜਾ ਹੈ And of course, Dr. Saab, it's important to note ki jis tarah jis tezi de naal climate change ho reha hai temperatures globally rise ho rahe hai unna de vich bhi koi is cheez da matlab connection hai ga ki jadon eh ho ji cheezan eh ho ji gases hor release hundi hai atmosphere de vich ki ode naal hor bhi temperature increase hunda hai I mean we've had a record heat wave in North America ethe assi New York de vich sab to hottest year hottest summer on record
रिकॉर्ड इस वेले चल रही है साडे लई सो एहो जी जो ए बर्निंग हैगी इहदे नाल भी ग्लोबल टेंपरेचर्स ते कोई अफेक्ट हुंदा है बिल्कुल बिल्कुल हुण जदों एग्रीकल्चर जिहड़ा है अगर ए बिगेस्ट सोर्स ऑफ फूड प्रोडक्शन है जी ओहदे नाल ए बिगेस्ट सोर्स ऑफ ग्रीन हाउस गैसेस और दूजियां हुण एक स्टडी उत्थे चल रही है इंडिया दे विच ਉਹ ਇੱਥੋਂ ਦੀ ਇੱਕ ਮਿਸ਼ੀਗਨ ਸਟੇਟ ਐਮ ਆਈ ਟੀ ਉਹਨਾਂ ਦੀ ਔਰ ਨਾਲ ਇੱਕ ਛੋਟੀ ਜਿਹੀ ਯੂਨੀਵਰਸਿਟੀ ਹੈ ਅਹਾਇਓ 'ਚ ਨੇਮਡ ਮਾਇਆਮੀ ਯੂਨੀਵਰਸਿਟੀ ਇਨ ਆਕਸਫੋਰਡ ਅਹਾਇਓ ਔਰ ਉਹਨਾਂ ਨੇ ਕ੍ਰਿਪਟੋਸਫੀਅਰ ਨੂੰ ਸਟੱਡੀ ਕੀਤਾ ਦੈਟ ਮੀਨਸ ਏਰੀਆ ਜਿੱਥੇ ਸਾਡੀ ਸਨੋ ਆਈਸ ਗਲੇਸ਼ੀਅਰਸ ਹੈ ਇਹ ਜਿਹੜੇ ਆਪਣੀ ਗਰਮੀ ਟੈਂਪਰੇਚਰ ਵਧੇਗਾ ਇਹ ਧਰਤੀ 'ਤੇ ਨਹੀਂ ਰਹਿਣਾ ਇਹਨੇ ਜਾ ਕੇ ਹੋਰ ਏਰੀਏਜ਼ ਨੂੰ ਇਹ ਟੈਂਪਰੇਚਰ ਵਧੇਗਾ ਆਈਸ ਗਲੇਸ਼ੀਅਰਸ ਖਤਮ ਹੋ ਜਾਣਗੇ ਪਾਣੀ ਜਿਹੜਾ ਆਪਣਾ ਖਤਮ ਹੋ ਜਾਏਗਾ ਸਮੁੰਦਰ ਦਾ ਲੈਵਲ ਵੱਧ ਜਾਏਗਾ ਪ੍ਰੈਡਿਕਸ਼ਨ ਤੇ ਇਹ ਵੀ ਹੈ ਕਿ ਜਿਹੜੇ ਬੰਗਲਾਦੇਸ਼ ਵਰਗੇ ਔਰ ਹੋਰ ਕਈ ਪੈਸੀਫਿਕ ਦੇ ਕੰਟਰੀਜ਼ ਹੈ ਇਹ ਅੱਜ ਤੋਂ ਕੁਛ ਸਾਲ ਪਾ ਕੇ ਇਹ ਹੋ ਸਕਦਾ ਕਿ ਸਾਡੇ ਦੁਨੀਆ ਦਾ ਇਹ ਇੱਕ ਹਿਸਟਰੀ ਬਣ ਜਾਣ ਵੀ ਕਦੀ ਐਗਜ਼ਿਸਟ ਹੁੰਦੇ ਸੀ ਸੋ ਇਹ ਨੀਵੇਂ ਏਰੀਏ ਡੁੱਬ ਜਾਣਗੇ ਫਲੱਡਿੰਗ ਹੋ ਰਹੀ ਹੈ ਇੰਡੀਆ 'ਚ ਵੀ ਬੜਾ ਵੈਦਰ ਅਨਪ੍ਰਡਿਕਟੇਬਲ ਹੈ ਇੰਡੀਆ ਦੇ ਵਿੱਚ ਵੀ ਪੰਜਾਬ ਵਿੱਚ ਇਸ ਵਾਰੀ ਇੰਨਾ ਮੀਂਹ ਨਹੀਂ ਪਿਆ ਔਰ ਟੈਂਪਰੇਚਰ ਵੇਵ ਹੀਟ ਇੰਨੀ ਚੱਲੀ ਹੈ ਦੇਖੋ ਆਪਣੇ ਦੇਖਦਿਆਂ ਦੇਖਦਿਆਂ ਹੇਤੀ ਦੇ ਵਿੱਚ ਦੋ ਵਾਰੀ ਅਰਥਕਵੇਕ ਆ ਗਏ ਹਾਲੇ ਆਪਣੀ ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਇਹ ਦੇਖ ਲਿਆ ਹੋਰ ਪਾਸੇ ਜਪਾਨ ਦੂਜੇ ਪਾਸੇ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਸੋ ਜਿਹੜੇ ਕੋਸਟਲ ਏਰੀਆਜ਼ ਹੈ ਬੜੇ ਜ਼ਿਆਦਾ ਇਫੈਕਟ ਹੋਣਗੇ ਉਹ ਲੋਕ ਪੂਅਰ ਹੈ ਉਹਨਾਂ ਦਾ ਕੋਈ ਰਿਸੋਰਸ ਨਹੀਂ ਹੈ ਇਹਨੂੰ ਐਂਡ ਵਾਂਸ ਅਗੇਨ ਯੂ ਨੋ ਲੋਕੀ ਸੋਚਦੇ ਕਿ ਚਲੋ ਇਨਵਾਇਰਮੈਂਟ ਦੀ ਵਾਤਾਵਰਨ ਦੀ ਗੱਲ ਹੋ ਰਹੀ ਹੈ ਸਾਡਾ ਇਹਦੇ ਨਾਲ ਕੁਛ ਲੈਣਾ ਦੇਣਾ ਨਹੀਂ ਹੈ ਬਟ ਜਦੋਂ ਇਹੋ ਜਿਹੀ ਇਨਸਟੈਬਿਲਿਟੀ ਕ੍ਰੀਏਟ ਹੁੰਦੀ ਹੈ ਭਾਵੇਂ ਉਹ ਦੁਨੀਆ ਦੇ ਗਰੀਬ ਏਰੀਆਜ਼ ਦੇ ਵਿੱਚ ਕਿਉਂ ਨਾ ਹੋਏ ਉਹਦਾ ਇਫੈਕਟ ਬਾਕੀ ਮੁਲਕਾਂ 'ਤੇ ਵੀ ਪੈਂਦਾ ਹੈ ਆਈ ਮੀਨ ਅਗਰ ਮੈਸ ਮਾਈਗ੍ਰੇਸ਼ਨ ਬੰਗਲਾਦੇਸ਼ ਜਾਂ ਹੋਰ ਨੀਵੇਂ ਮੁਲਕਾਂ ਤੋਂ ਹੁੰਦੀ ਹੈ ਬਿਕੋਜ਼ ਲਿਟਰਲੀ ਉੱਥੇ ਵਾਟਰ ਲੈਵਲ ਇੰਨਾ ਰਾਈਜ਼ ਹੋ ਜਾਂਦਾ ਕਿ ਉਹ ਰਹਿ ਨਹੀਂ ਸਕਦੇ ਵੱਸ ਨਹੀਂ ਸਕਦੇ ਉੱਥੇ ਉਹ ਲੋਕ ਜਾਣਗੇ ਤਾਂ ਕਿੱਥੇ ਜਾਣਗੇ ਇੰਡੀਆ ਵਰਗੇ ਮੁਲਕਾਂ 'ਚ ਹੀ ਉਹਨਾਂ ਨੇ ਆਉਣਾ ਹੈ ਜਿੱਥੇ ਹੋਰ ਵੀ ਇੱਕ ਤੁਸੀਂ ਕਹਿ ਲਓ ਹਿਊਮੈਨੀਟੇਰੀਅਨ ਕ੍ਰਾਈਸਿਸ ਬਣ ਸਕਦੀ ਐਜ਼ ਅ ਰਿਜ਼ਲਟ ਆਫ ਦੀ ਇਨਵਾਇਰਮੈਂਟ ਬਟ ਡਾਕਟਰ ਸਾਹਿਬ you know once again a cheeza they are not impossible to solve right a scientific problems hai giyan inna da solution bhi science sanu dasdi hai political will hoye na hoye but solutions hege so I want to talk to you about some management practices right ke in issues nu kis tarah correct kita ja sakda hai manage kita ja sakda hai at least ਤਾਂ ਕਿ ਜੋ ਪ੍ਰੋਬਲਮ ਹੈਗੀ ਉਹ ਹੋਰ ਅੱਗੇ ਨਾ ਵਧੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ ਡਾਕਟਰ ਰਿਸ਼ਪਾਲ ਬਾਜਵਾ ਜੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਕਰੋ ਸਿੰਚ ਬ੍ਰੇਕ ਤੋਂ ਬਾਅਦ ਗੱਲ ਹੋ ਰਹੀ ਹੈ ਭਾਵੇਂ ਇਹ ਪੰਜਾਬ ਦਾ ਮਸਲਾ ਜ਼ਰੂਰ ਸਾਨੂੰ ਲੱਗਦਾ ਹੈ ਇਹ ਪੂਰੀ ਦੁਨੀਆ ਦਾ ਮਸਲਾ ਹੈ ਅਫਕੋਰਸ ਜਿੱਥੇ ਇਨਵਾਇਰਮੈਂਟ ਵਾਤਾਵਰਨ ਦੀ ਗੱਲ ਆਉਂਦੀ ਹੈ ਫੂਡ ਇਨਸਿਕਿਉਰਿਟੀ ਦੀ ਗੱਲ ਆਉਂਦੀ ਹੈ ਮੈਸ ਮਾਈਗ੍ਰੇਸ਼ਨ ਦੀ ਗੱਲ ਆਉਂਦੀ ਹੈ ਐਜ਼ ਅ ਰਿਜ਼ਲਟ ਆਫ ਕਲਾਈਮੇਟ ਚੇਂਜ ਇਹ ਸਾਡੇ ਸਾਰਿਆਂ ਦਾ ਮਸਲਾ ਹੈ ਸਾਡੇ ਸਾਰਿਆਂ ਦੀ ਪ੍ਰੋਬਲਮ ਹੈ ਅੱਜ ਤੁਹਾਨੂੰ ਇਹ ਪ੍ਰੋਬਲਮ ਨਹੀਂ ਲੱਗਦੀ ਡਜ਼ਨਟ ਮੀਨ ਕਿ ਇਹ ਤੇਜ਼ੀ ਨਾਲ ਵੱਧ ਨਹੀਂ ਰਹੀ ਲੇਕਿਨ ਹਰ ਇੱਕ ਪ੍ਰੋਬਲਮ ਦਾ ਸੋਲੂਸ਼ਨ ਵੀ ਹੁੰਦਾ ਹੈ ਸੋ ਸੋਲੂਸ਼ਨਸ ਦੀ ਗੱਲ ਕਰਦੇ ਹਾਂ ਡਾਕਟਰ ਰਿਸ਼ਪਾਲ ਸਿੰਘ ਬਾਜਵਾ ਜੀ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਵਾਗਤ ਕਰਦੇ ਹਾਂ ਡਾਕਟਰ ਬਾਜਵਾ ਤੁਹਾਡੀ ਜੋ ਬੈਕਗਰਾਉਂਡ ਰਹੀ ਹੈ ਆਈ ਮੀਨ ਲੁਧਿਆਣਾ ਦੇ ਵਿੱਚ ਪੀ ਏ ਯੂ ਦੇ ਵਿੱਚ ਤੁਸੀਂ ਕਿੰਨੇ ਸਾਲਾਂ ਦੇ ਲਈ ਜੁੜੇ ਸੀਗੇ ਯੂ ਨੋ ਡੂਇੰਗ ਵੇਰੀਅਸ ਥਿੰਗਸ ਐਡਵਾਈਜ਼ਿੰਗ ਇਜ਼ ਵੈਲ ਟੁਵਰਡਸ ਦੀ ਐਂਡ ਐਂਡ ਜੋ ਤੁਸੀਂ ਜਾਣਕਾਰੀ ਰੱਖਦੇ ਹੋ ਖਾਸ ਕਰਕੇ ਪੰਜਾਬ ਦੀ ਐਗਰੀਕਲਚਰ ਇੰਡਸਟਰੀ ਨੂੰ ਲੈ ਕੇ ਇਟਸ ਇਨਵੈਲਿਊਬਲ ਟੂ ਦਿਸ ਡਿਸਕਸ਼ਨ ਟੂਡੇ ਇੱਕ ਚੀਜ਼ ਜੋ ਹਰੇਕ ਅਕਟੋਬਰ ਨਵੰਬਰ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੀ ਹੈ ਇਟ ਇਨਕਰੀਸਿਸ ਪੋਲਿਊਸ਼ਨ ਇਟ ਕ੍ਰੀਏਟਸ ਹਿਊਜ ਨੈਗੇਟਿਵ ਹੈਲਥ ਇੰਪੈਕਟਸ ਔਨ ਦ ਲੋਕਲ ਪਾਪੂਲੇਸ਼ਨ ਉਹ ਇਹ ਰਾਈਸ ਸਟਬਲ ਬਰਨਿੰਗ ਹੈਗੀ ਡਾਕਟਰ ਬਾਜਵਾ ਯੂ ਨੋ ਇਹ ਕੋਈ ਨਾਮੁਮਕਿਨ ਪ੍ਰੋਬਲਮ ਤਾਂ ਹੈਗੀ ਨਹੀਂ ਇਹਦਾ ਵੀ ਸਲਿਊਸ਼ਨ ਹੈ ਇਹਨੂੰ ਵੀ ਮੈਨੇਜ ਕੀਤਾ ਜਾ ਸਕਦਾ ਹੈ ਰਾਈਟ ਐਂਡ ਜਿਸ ਤਰ੍ਹਾਂ ਅਸੀਂ ਪਹਿਲੇ ਗੱਲ ਕਰ ਰਹੇ ਸੀ ਅਗਰ ਪੋਲੀਟੀਕਲ ਤੌਰ 'ਤੇ ਨਹੀਂ ਤਾਂ ਲੈਟਸ ਐਟਲੀਸਟ ਹੀਅਰ ਕਿ ਸਾਇੰਸ ਸਾਨੂੰ ਕੀ ਦੱਸਦੀ ਹੈ ਕਿ ਖਾਸ ਕਰਕੇ ਇਸ ਸਟਬਲ ਬਰਨਿੰਗ ਨੂੰ ਲੈ ਕੇ ਵਟ ਆਰ ਸਮ ਮੈਨੇਜਮੈਂਟ ਟੈਕਨੀਕਸ ਜੋ ਅਪਣਾਈ ਜਾ ਸਕਦੀਆਂ ਤਾਂ ਕਿ ਇਸ ਚੀਜ਼ ਨੂੰ ਨਾ ਕਰਨਾ ਪਏ ਉਨ ਡੈਸਪਰੇਟ ਫਾਰਮਰਸ ਨੂੰ ਜਿਨ੍ਹਾਂ ਦੇ ਕੋਲ ਜ਼ਿਆਦਾ ਕੋਈ ਹੋਰ ਆਪਸ਼ਨਸ ਹੈਗੇ ਨਹੀਂ ਹਾਂਜੀ ਇਹ ਦੇਖੋ ਥੋੜ੍ਹਾ ਜਿਹਾ ਇੱਕ ਸਟੈਪ ਆਪਣਾ ਪੁਰਾਣਾ ਰਹਿ ਗਿਆ ਕਿ ਬਿਸਾਈਡ ਇਕਨੋਮਿਕ ਕਲਾਈਮੇਟ ਇਕਨੋਮਿਕ ਜਿਹੜੇ ਹੈਗੇ ਆ ਆਪਾਂ ਕਿਹਾ ਸੀ ਲਾਸਿਸ
ਉਹ ਤੋਂ ਜ਼ਿਆਦਾ ਜਿਹੜੀ ਇਹਦੀ ਬਰਨਿੰਗ ਦੇ ਨਾਲ ਜਿਹੜੀ ਸਾਇਲ ਦੀ ਪਰਮਾਨੈਂਟ ਫਰਟਿਲਿਟੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ। ਦੇਖੋ 42 ਡਿਗਰੀ ਅਗਰ ਸੈਂਟੀਗ੍ਰੇਡ ਟੈਂਪਰੇਚਰ ਵੱਧ ਜਾਵੇ ਮਿਨੀਮਮ, ਤੇ ਬਰਨਿੰਗ ਦਾ 100% ਦੇ ਲਾਗੇ ਪਹੁੰਚ ਜਾਂਦੀ ਹੈ ਜ਼ਿਆਦਾ। ਉਹ 42 ਨਾਲ 2.5 ਸੈਂਟੀਮੀਟਰ ਡੀਪ ਸਾਰੇ ਮਾਈਕਰੋ ਆਰਗਨਿਜ਼ਮ ਔਰ ਜਿਹੜੇ ਉਹਦੇ ਨਿਊਟ੍ਰੀਐਂਟਸ ਹੈ ਉਹ ਖਤਮ ਹੋ ਜਾਂਦੇ, ਉਹਦੇ ਨਾਲ ਪ੍ਰੋਡਕਟਿਵਿਟੀ ਬੜੀ ਘੱਟ ਹੁੰਦੀ ਹੈ। ਹੁਣ ਅੱਗੋਂ ਆਪਾਂ ਗੱਲ ਕਰਨ ਲੱਗੇ ਹਾਂ ਮੈਨੇਜਮੈਂਟ ਦੇ। ਮੈਨੇਜਮੈਂਟ ਇਹਦੀ ਬਿਲਕੁਲ ਹੋ ਸਕਦੀ ਹੈ। ਦੇਖੋ ਦੁਨੀਆ ਦੇ ਵਿੱਚ ਤੁਸੀਂ ਪਹਿਲਾਂ ਵੀ ਇੱਕ ਗੱਲ ਕੀਤੀ, ਦੋ ਹੀ ਪ੍ਰੋਬਲਮ ਹੈ, ਇੱਕ ਸੋਸ਼ਲ ਕਾਨਫਲਿਕਟਸ ਨਾਲ ਲੋਕ ਡਿਸਪਲੇਸ ਹੁੰਦੇ ਆ, ਜਿਵੇਂ ਅੱਜ ਦੇ ਦਿਨ 'ਚ ਆਪਾਂ ਅਫਗਾਨਿਸਤਾਨ ਦੇਖ ਰਹੇ ਹਾਂ, ਇਸ਼ੂ ਬਣਿਆ ਪਿਆ, ਔਰ ਉਸ ਤੋਂ ਜ਼ਿਆਦਾ ਜਿਹੜਾ ਕੰਸਰਨ ਹੋਏਗਾ ਫਿਊਚਰ 'ਚ ਉਹ ਇਨਵਾਇਰਮੈਂਟ ਹੋਏਗਾ। ਇਨਵਾਇਰਮੈਂਟ 'ਤੇ ਜ਼ਿਆਦਾ ਸਾਨੂੰ ਧਿਆਨ ਦੇਣਾ ਪੈਣਾ। ਸੋਸ਼ਲ ਕਾਨਫਲਿਕਟ ਤਾਂ ਮਿਲਟਰੀ ਕੰਟਰੋਲ ਕਰ ਲਏਗੀ, ਪੁਲਿਸ ਕੰਟਰੋਲ ਕਰ ਲਏਗੀ, ਇਨਵਾਇਰਮੈਂਟ ਨੂੰ ਕੌਣ ਕਰੇਗਾ? ਉਹਦੇ ਨਾਲ ਸਾਡੀਆਂ ਲੈਜਿਸਲੇਸ਼ਨ ਪਾਲਿਸੀਜ਼ ਔਰ ਸਾਡਾ ਹਰ ਇੱਕ ਦਾ ਯੋਗਦਾਨ ਗੌਰਮੈਂਟ ਦਾ, ਸਿਟੀਜ਼ਨ ਦਾ, ਲੋਕਾਂ ਦਾ, ਉਹਦੇ ਨਾਲ ਬਣੇਗਾ। ਹੁਣ ਆਪਾਂ ਆਉਂਦੇ ਹਾਂ ਪਰਾਲੀ 'ਤੇ, ਜਿਹੜੀ ਰਾਈਸ ਸਟੱਬ ਹੈ, ਇਹਦੇ ਵਿੱਚ ਅਗਰ ਦੇਖਿਆ ਜਾਏ ਤਾਂ ਪਹਿਲਾਂ ਤਾਂ ਇਹਦੀ ਜਿਹੜੀ ਡੋਮੈਸਟਿਕ ਚੀਜ਼ਾਂ ਸੀ, ਅਸੀਂ ਇਹਨੂੰ ਆਪਣੇ ਕੁਕਿੰਗ ਵਾਸਤੇ ਯੂਜ਼ ਕਰਦੇ ਸੀ, ਇਹਨੂੰ ਅਸੀਂ ਐਨੀਮਲ ਬੈਡਿੰਗ ਯੂਜ਼ ਕਰਦੇ ਸੀ, ਉਹ ਹੁਣ ਸਾਰੀਆਂ ਮਾਡਰਨ ਪ੍ਰੈਕਟਿਸਿਸ ਆ ਗਈਆਂ। ਕੁਕਿੰਗ ਗੈਸ ਸਿਲੰਡਰ ਆ ਗਏ ਘਰਾਂ 'ਚ, ਐਨੀਮਲ ਬੈਡਿੰਗ ਵਾਸਤੇ ਸਾਡੀ ਫਾਰਮਿੰਗ ਬਣ ਗਈ, ਸਟਾਲ ਫੈਡ ਹੋ ਗਿਆ, ਸੋ ਉਹਦੇ ਨਾਲ ਉਹਦਾ ਘੱਟ ਗਿਆ। ਹੁਣ ਅੱਗੇ ਆਉਣ ਕਰਕੇ ਇਹਦੀਆਂ ਮੈਨੇਜਮੈਂਟ ਹੈਗੀ ਹੈ। ਨੰਬਰ ਇੱਕ ਐਂਡ ਸਭ ਤੋਂ ਬੈਸਟ ਇਹਦੀ ਇਹੀ ਹੈ ਕਿ ਇਹਨੂੰ ਅੱਗ ਨਹੀਂ ਲਾਓ, ਇਹਨੂੰ ਇਨਕਾਰਪੋਰੇਟ ਕਰੋ ਆਪਣੀ ਲੈਂਡ ਦੇ ਵਿੱਚ। ਉਹਦੇ ਨਾਲ ਕੀ ਹੈ ਕਿ ਇੱਕ ਹੈਪੀ ਸੀਡਰ ਟੈਕਨੋਲੋਜੀ ਹੈ, ਇਹਨੂੰ 5-6 ਸਾਲ ਹੋ ਗਏ ਨਿਕਲੀ ਨੂੰ, ਥੋੜ੍ਹੀ ਮਸ਼ੀਨ ਮਹਿੰਗੀ ਹੈ, ਉਹ ਇਹਦੀ ਮਲਚ ਬਣਾ ਦਿੰਦੀ। ਮਲਚ ਬਣਾਉਣ ਨਾਲ ਕੀ ਹੁੰਦਾ ਕਿ ਇਹ ਤੁਹਾਡੇ ਖੇਤ ਦੇ ਵਿੱਚ ਤੁਸੀਂ ਇਹਨੂੰ ਪਾਣੀ ਉੱਤੋਂ ਲੱਗ ਜਾਂਦਾ, ਦੂਜਾ ਉਹਦੇ ਨਾਲ ਇਹਦੀ ਡੀਕੰਪੋਜੀਸ਼ਨ ਹੋਣ ਲੱਗ ਜਾਂਦੀ ਹੈ, ਔਰ ਉਹਦੇ ਬੜੇ ਫਾਇਦੇ ਹੈ। ਉਹਦੀ ਸੋਇਲ ਇਰੋਜਨ ਬਚ ਜਾਂਦੀ ਹੈ, ਔਰ ਇਹ ਵਾਟਰ ਨੂੰ ਜ਼ਿਆਦਾ ਰਿਟੇਨ ਕਰਦੀ ਹੈ ਫੀਲਡ ਦੇ ਵਿੱਚ। ਅਗਰ ਦੇਖੋ ਨਾ ਇੱਕ ਕਿਸਮ ਦੀ ਡਾਕਟਰ ਬਾਜਵਾ, ਕੁਡ ਯੂ ਕੰਸੀਡਰ ਦੈਟ, ਅਗਰ ਜਿਸ ਤਰ੍ਹਾਂ ਦੀ ਮਲਚ ਤੁਸੀਂ ਕਹਿ ਰਹੇ ਹੋ, ਅਗਰ ਤੁਸੀਂ ਉਹਨੂੰ ਅਗਰ ਕੰਪੇਅਰ ਕਰਨਾ ਹੋਵੇ, ਕੁਡ ਯੂ ਆਲਮੋਸਟ ਕਾਲ ਇਟ ਲਾਈਕ ਐਨ ਆਰਗੈਨਿਕ ਫਰਟੀਲਾਈਜ਼ਰ? ਬਿਲਕੁਲ ਬਿਲਕੁਲ, ਦੈਟ ਇਜ਼ ਆਈ ਵਾਸ ਕਮਿੰਗ ਨੈਕਸਟ, ਕਿਉਂਕਿ ਉਹਦੇ ਨਾਲ ਜਿਹੜਾ ਕਾਰਬਨ ਕੰਟੈਂਟ ਹੈ ਸਾਡੀ ਜ਼ਮੀਨ ਦਾ ਉਹ 14-29% ਵੱਧ ਜਾਂਦਾ। ਵਾਓ! ਔਰ ਹੋਰ ਜਿਹੜੇ ਨਿਊਟ੍ਰੀਐਂਟਸ ਹੈ, ਸੋਡੀਅਮ, ਪੋਟਾਸ਼ੀਅਮ, ਫਾਸਫੇਟ, ਇਹ ਤਿੰਨ ਬੜੇ ਇੰਪੋਰਟੈਂਟ ਹੁੰਦੇ ਆ ਐਗਰੀਕਲਚਰ 'ਚ, ਉਹ ਵੀ ਰਿਟੇਨ ਹੁੰਦੇ ਆ, ਔਰ ਉਹਦੇ ਨਾਲ ਸਾਡਾ ਫਰਟੀਲਾਈਜ਼ਰ ਜਿਹੜਾ ਹੈ ਉਹ ਘੱਟ ਜਾਂਦਾ। ਦੇਖੋ ਹੁਣ ਅਗਰ ਇਹਦਾ ਅਸੀਂ ਕੰਪੈਰੀਜ਼ਨ ਕਰੀਏ, ਫਰਟੀਲਾਈਜ਼ਰ 'ਤੇ ਕਾਫੀ ਜ਼ਿਆਦਾ ਸਬਸਿਡੀ ਗਵਰਨਮੈਂਟ ਆਫ ਇੰਡੀਆ ਦੇ ਰਿਹਾ। ਅਗਰ ਸਾਨੂੰ ਮਲਚਿੰਗ ਦੇ ਵਿੱਚ ਪੈਸੇ ਲਾਈਏ ਹੈਪੀ ਸੀਡਰ ਦੇ ਵਿੱਚ, ਜੋ ਸਾਡਾ ਫਰਟੀਲਾਈਜ਼ਰ ਬਚਦਾ ਹੈ ਉਹ ਜਿਹੜੀ ਸਬਸਿਡੀ ਹੈ ਉਹਨੂੰ ਟ੍ਰਾਂਸਫਰ ਕਰਕੇ ਤੁਸੀਂ ਜ਼ਿਮੀਂਦਾਰ ਨੂੰ ਦੇ ਦਿਓ, ਕਿਉਂਕਿ ਉਹ ਆਪਣੇ ਫਰਟੀਲਾਈਜ਼ਰ 'ਚੋਂ ਬਚੇਗੀ। ਇੱਕ ਕਿਸਮ ਨਾਲ ਸਾਡਾ ਉਹ ਖਰਚ ਘੱਟਦਾ। ਔਰ ਅੱਗੋਂ ਇਹਦੇ 3 ਤਰੀਕੇ ਹੋਰ ਵੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਕੰਪੋਸਟਿੰਗ, ਬਾਇਓਚਾਰ ਐਂਡ ਉਹਦੀ ਬੈਕਟੀਰੀਅਲ ਫੰਗਾਈ ਟ੍ਰੀਟਮੈਂਟ ਕਰੀਦੀ ਹੈ। ਇਹਦੇ ਬੜੇ ਪ੍ਰੋਸੈਸ ਹੈ, ਕਿਸੇ ਦੇ ਵਿੱਚ ਟੈਂਪਰੇਚਰ ਹੈ, ਪ੍ਰੈਸ਼ਰ ਹੈ, ਥਰਮੋਲਾਈਸਿਸ ਹੈ, ਮਤਲਬ ਵੀ ਗਰਮੀ ਨਾਲ ਜਾਲ ਕੇ, ਪਰ ਇਹਨਾਂ ਦਾ ਏਮ ਵੀ ਉਹੀ ਹੈ, ਟੂ ਇਨਕਰੀਜ਼ ਦਾ ਆਰਗੈਨਿਕ ਕੰਟੈਂਟ ਆਫ ਦਾ ਕਾਰਬਨ ਸਿਕੁਐਸਟ੍ਰੇਸ਼ਨ ਇਨ ਦਾ ਲੈਂਡ, ਪਲੱਸ ਐਡੀਸ਼ਨ ਆਫ ਨਾਈਟ੍ਰੋਜਨ, ਫਾਸਫੋਰਟ ਐਂਡ ਪੋਟਾਸ਼ੀਅਮ। ਸੋ ਇਸ ਤੋਂ ਅੱਗੇ ਜਦੋਂ ਅਸੀਂ ਚੱਲਦੇ ਹਾਂ ਜੀ, ਫਿਰ ਇਸ ਇਹ ਜਿਹੜੇ ਚਾਰੇ ਮੈਥਡ ਦੇ ਨਾਲ ਬਣਦਾ ਹੈ, ਬਾਕੀ ਤੁਸੀਂ ਸਾਨੂੰ ਅਸੀਂ ਇਹਦਾ ਇੱਕ ਰਾਈਸ ਇੱਕ ਬੜਾ ਡਿਫਰੈਂਟ ਜਿਹਾ ਚੀਜ਼ ਹੈ ਜੀ, ਜਿਹੜਾ ਕੋਰਨ ਦਾ ਤੇ ਜਿਹੜਾ ਹੈ ਨਾ ਕਣਕ ਦਾ ਜੀ, ਉਹਦੀ ਨਿਊਟ੍ਰੀਟਿਵ ਵੈਲਿਊ ਬੈਟਰ ਹੈ, ਕਿਉਂਕਿ ਉਹਦੇ ਵਿੱਚ ਡਾਈਜੈਸਟੀਬਿਲਿਟੀ ਬੈਟਰ ਹੈ। ਪਰ ਜਿਹੜਾ ਰਾਈਸ ਹੈ ਇਹਦੇ ਵਿੱਚ ਸੈਲੂਲੋਜ਼ ਤੇ ਲਿਗਨਿਨ ਬਹੁਤ ਜ਼ਿਆਦਾ ਹੈ, ਇਟ ਇਜ਼ ਵੈਰੀ ਹਾਰਡ ਟੂ ਡਾਈਜੈਸਟ। ਐਨੀਮਲ ਫਾਡਰ ਵਾਸਤੇ ਇਹ ਬਹੁਤ ਅੱਛਾ ਨਹੀਂ ਹੈ, ਕਿਉਂਕਿ ਜਿਹੜਾ ਰਿਊਮੀਨੈਂਟ ਹੈ ਗਾਵਾਂ ਮੱਝਾਂ ਦਾ ਉਹ ਇਹਦੇ ਵਾਸਤੇ ਇੰਨਾ ਪਰਫੈਕਟ ਨਹੀਂ ਹੈ। ਫਿਰ ਅਸੀਂ ਕੀ ਕਰ ਸਕਦੇ ਹਾਂ, ਇਹਦੇ ਇੰਡਸਟਰੀਅਲ ਯੂਜ਼ ਬੜੇ ਹੋ ਸਕਦੇ ਆ ਅਸ਼ਮਿਤਾ ਜੀ, ਜਿਵੇਂ ਅਸੀਂ ਪੇਪਰ ਬਣਾ ਸਕਦੇ ਹਾਂ, ਪਲਪ ਬਣਾ ਸਕਦੇ ਹਾਂ, ਇਹਨੂੰ ਇਨਕਾਰਪੋਰੇਟ ਕਰਕੇ ਸਾਡੀਆਂ ਕਾਇੰਡ ਆਫ ਆਰਗੈਨਿਕ ਬ੍ਰਿਕਸ ਬਣ ਜਾਂਦੀਆਂ, ਜਿਹਦੇ ਵਿੱਚ ਤੁਸੀਂ ਥੋੜੀ ਕੰਸਟਰਕਸ਼ਨ ਚ ਉਹਨੂੰ ਯੂਜ਼ ਕਰ ਸਕਦੇ। ਸੋ ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਹੈ ਜੀ, ਇਹ ਕਿਸਾਨ ਇਕੱਲਾ ਨਹੀਂ ਕਰ ਸਕਦਾ, ਇਹ ਜਿਹੜੇ ਅਸੀਂ ਹੁਣ ਪ੍ਰਾਈਵੇਟ ਇਨਵੈਸਟਮੈਂਟਸ ਲਿਆ ਰਹੇ ਹਾਂ, ਇਨਸਟੈਡ ਉਹਨਾਂ ਨੂੰ ਸਟੋਰੇਜ 'ਚ ਅਸੀਂ ਦੇ ਰਹੇ ਹਾਂ ਦੂਜੇ, ਉਹਨਾਂ 'ਤੇ ਕੰਡੀਸ਼ਨ ਲੱਗਣੀ ਚਾਹੀਦੀ ਹੈ ਬਈ ਤੁਸੀਂ ਪਹਿਲਾਂ ਸਾਨੂੰ ਵੇਸਟ ਮੈਨੇਜਮੈਂਟ, ਆਈ ਵਿਲ ਇਫ ਆਈ ਐਮ ਦਾ ਵਨ
I'll make the crop residue waste management my top priority. Wow. ਇਹਦੇ ਨਾਲ ਜ਼ਿਮੀਦਾਰ ਨੂੰ ਸਾਡੀ ਜ਼ਮੀਨ ਨੂੰ ਸਾਡੀ এনवायरमेंट ਨੂੰ ਬੜਾ ਨੁਕਸਾਨ ਹੋ ਰਿਹਾ ਔਰ ਇਹਦੇ ਵਿੱਚ ਇਹ ਹੋਏਗੀ ਵੀ ਐਟ ਵਿਲੇਜ ਲੈਵਲ ਕਿਉਂਕਿ ਜੇ ਹੁਣ ਮੈਂ ਕਿਸੇ ਨੂੰ ਪਰਾਲੀ ਦੇਣੀ ਹੈ ਔਰ ਮੈਂ 400 ਮੀਲ ਦੂਰ ਉਹਨੂੰ ਟਰਾਂਸਪੋਰਟ ਦਾ ਖਰਚਾ ਕੌਣ ਦੇਗਾ ਇਹ ਸਾਡੇ ਏਰੀਆ ਚ ਬਣਨੀ ਚਾਹੀਦੀ ਹੈ ਔਰ ਇਹਦੇ ਨਾਲ ਇੱਕ ਹੋਰ ਚੀਜ਼ ਹੈ ਵੀ ਸਟੋਰੇਜ ਕੀਤੀ ਜਾ ਸਕਦੀ ਹੈ ਇਹਨੂੰ ਪਰਾਲੀ ਦੇ ਪੈਲਟਸ ਬਣ ਜਾਂਦੇ ਆ ਉਹਨਾਂ ਨੂੰ ਗਿਨੀ ਬੈਗਸ ਪਾ ਕੇ ਤੁਸੀਂ ਸਟੋਰ ਕਰੋ ਆਪਣੀ ਕੰਪਨੀ ਟਰਾਂਸਪੋਰਟ ਕਰੇ ਪੰਜਾਬ ਨੇ 2018 ਚ ਇੱਕ ਵਾਅਦਾ ਕੀਤਾ ਸੀ ਬਈ 60,000 ਮਿਲਾ ਮੈਗਾਵਾਟ ਬਿਜਲੀ ਦੀ ਇਹਦੇ ਤੋਂ ਪ੍ਰੋਡਕਸ਼ਨ ਕੀਤੀ ਜਾਏਗੀ ਉਹ 22 ਚ ਕੰਪਲੀਟ ਕਰਨਾ ਸੀ ਇਟ ਵਿਲ ਬੀ ਅ ਗੁੱਡ ਥਿੰਗ ਫਾਰ ਸਮਵਨ ਟੂ ਆਸਕ ਦੈਟ ਵੇਅਰ ਦੈਟ ਪ੍ਰੋਜੈਕਟ ਇਜ਼ ਸੋ ਫਾਰ ਔਰ ਇਸ ਤੋਂ ਇਲਾਵਾ ਇਹਦੇ ਬਾਇਓ ਫਿਊਲ ਬਣ ਸਕਦੇ ਆ ਅਮਰੀਕਾ ਚ ਇਹਦੇ ਵਿੱਚੋਂ ਐਥਨਾਲ ਬਣਾਉਂਦੇ ਆ ethanol nu fir assi apne petroleum ch gasoline ch and not to mention all of these things jo tusi sanu dass rahe ho kinne vakh diverse tarah the uses ho sakde industries de vich kam aa sakdi hai a excess stubble but in additional thing jo ek economic ek social benefit is sare project to ho sakda which is employment kinni sari jobs create ho sakdiyan agar tusi waste management de plants laga rahe ho aur recycling facilities laga rahe ho unna di production ho rahi hai vak vak cheeza ban rahi hai paave oh bricks hon paper hon jo bhi tusi keh lo mulch hoye local level te employment di vi gal ede vich include zarur karni chahidi hai dr bajwa you know I want to get of course to call to action right ke jo sare viewers han oh kis tarah is cheez bare agar kuch karna chahnde kar sakde hai ya unhan nu kis tarah pressure kar sakde hai jinna de hath de vich control hai is vele ithe ek chote ji break le rukde han dr bajwa kithe na jao viewers tusi bhi kithe na jao kuch action items to na la ke hazir hovange break to us par ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਗੱਲ ਹੋ ਰਹੀ ਹੈ ਸਸਟੇਨੇਬਿਲਿਟੀ ਦੀ ਜਿੱਥੇ ਇਨਵਾਇਰਮੈਂਟ ਦੀ ਗੱਲ ਆਉਂਦੀ ਹੈ ਉੱਥੇ ਨਾ ਕਿ ਸਿਰਫ ਐਗਰੀਕਲਚਰ ਫਾਰਮਿੰਗ ਸੋਇਲ ਹੈਲਥ ਡਾਇਵਰਸੀਫਿਕੇਸ਼ਨ ਬਟ ਕਮਿਊਨਿਟੀ ਦੀ ਹੈਲਥ ਦੀ ਗੱਲ ਆਉਂਦੀ ਹੈ ਕਮਿਊਨਿਟੀ ਦੇ ਵਿੱਚ ਕਿੰਨੀ ਇੰਪਲੋਇਮੈਂਟ ਹੈਗੀ ਕਿੰਨੀ ਬੇਰੋਜ਼ਗਾਰੀ ਦੀ ਪ੍ਰੋਬਲਮ ਆ ਸੋਲਵ ਹੋ ਰਹੀ ਉਹਦੀ ਗੱਲ ਆਉਂਦੀ ਹੈ ਸਸਟੇਨੇਬਿਲਿਟੀ ਦੀ ਗੱਲ ਆਉਂਦੀ ਹੈ ਐਂਡ ਆਫਕੋਰਸ ਇਨ ਸਾਰੀ ਚੀਜ਼ਾਂ 'ਤੇ ਸਾਨੂੰ ਇੱਕ ਸਾਇੰਟਿਫਿਕ ਪਰਸਪੈਕਟਿਵ ਦੇਣ ਲਈ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਡਾਕਟਰ ਰਿਸ਼ਪਾਲ ਸਿੰਘ ਬਾਜਵਾ ਜੀ ਸਾਡੇ ਨਾਲ ਜੁੜੇ ਹੋਏ ਹੈ ਡਾਕਟਰ ਬਾਜਵਾ ਜੀ ਤੁਸੀਂ ਸਾਨੂੰ ਖਾਸ ਕਰਕੇ ਜਿੱਥੇ ਰਾਈਸ ਸਟਬਲ ਅਤੇ ਯੂਨੋ ਫੂਡ ਵੇਸਟ ਮੈਨੇਜਮੈਂਟ ਰੀਸਾਈਕਲਿੰਗ ਦੀ ਗੱਲ ਆਉਂਦੀ ਹੈ ਉਸ ਚੀਜ਼ ਬਾਰੇ ਤੁਸੀਂ ਸਾਨੂੰ ਯੂਵ ਗਿਵਨ ਅਸ ਦਾ ਬੈਕਗਰਾਊਂਡ ਦ ਸਾਇੰਟਿਫਿਕ ਬੇਸਿਸ ਐਂਡ ਜੋ ਇਕਨੋਮਿਕ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਯੂਨੋ ਨੈਸੈਸਿਟੀਜ਼ ਹੈਗੀਆਂ ਉਹਨਾਂ ਕਿਸਾਨਾਂ ਦੀ ਜਿਨ੍ਹਾਂ ਨੂੰ ਰਾਈਸ ਸਟਬਲ ਨੂੰ ਬਰਨ ਇੰਨੇ ਹਾਈ ਲੈਵਲਸ 'ਤੇ ਕਰਨਾ ਪੈ ਰਿਹਾ ਕਿ ਉਹਦੇ ਨਾਲ ਲਿਟਰਲੀ ਏਅਰ ਪੋਲਿਊਸ਼ਨ ਏਅਰ ਕੁਆਲਿਟੀ ਡਿਗਰੇਡ ਹੋ ਰਹੀ ਹੈ ਸੋਇਲ ਕੁਆਲਿਟੀ ਡਿਗਰੇਡ ਹੋ ਰਹੀ ਹੈ ਲੋਕਾਂ ਦੀ ਹੈਲਥ 'ਤੇ ਅਸਰ ਪੈ ਰਿਹਾ ਇਸ ਚੀਜ਼ ਦੇ ਸਲਿਊਸ਼ਨਸ ਵੀ ਤੁਸੀਂ ਸਾਨੂੰ ਦੱਸੇ ਹੈ ਬਟ ਯੂ ਨੋ ਵਾਂਸ ਅਗੇਨ ਦੇਰ ਨੀਡਸ ਟੂ ਬੀ ਸਮ ਪੋਲੀਟੀਕਲ ਵਿਲ ਰਾਈਟ ਤੁਸੀਂ ਵੀ ਪਹਿਲੇ ਯੂ ਨੋ ਯੂ ਵਰਕਡ ਕਲੋਸਲੀ ਭਾਵੇਂ ਉਹ ਪੰਜਾਬ ਗਵਰਨਮੈਂਟ ਦੇ ਨਾਲ ਹੋਏ ਯੂ ਨੋ ਇਨ ਟਰਮਸ ਆਫ ਰੈਕਮੈਂਡਿੰਗ ਇਨ ਐਕਸ਼ਨ ਆਈਟਮ ਐਕਸ਼ਨ ਪਲਾਨ ਰਾਈਟ ਕੀ ਤੁਸੀਂ ਕਹਿ ਸਕਦੇ ਹੋ ਸਾਡੇ ਵਿਊਅਰਸ ਨੂੰ ਜੋ ਵੇਖ ਰਹੇ ਬਿਕੋਜ਼ ਯੂ ਨੋ ਪੰਜਾਬ ਦੇ ਇਲੈਕਸ਼ਨਸ ਵੀ ਹੁਣ ਆਉਣ ਵਾਲੇ ਦੇ ਅਰਾਊਂਡ ਦ ਕੋਰਨਰ ਕੈਂਪੇਨਿੰਗ ਤਾਂ ਆਲਰੇਡੀ ਸ਼ੁਰੂ ਹੋ ਚੁੱਕੀ ਹੈ ਕਿਸਾਨੀ ਮੁੱਦਾ ਬਹੁਤ ਵੱਡੇ ਲੈਵਲ 'ਤੇ ਇਸ ਇਲੈਕਸ਼ਨ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਇਟਸ ਅ ਹਿਊਜ ਕੈਂਪੇਨ ਸਲੋਗਨ ਸਾਰੀ ਪਾਰਟੀਆਂ ਲਈ ਰਾਈਟ ਬਟ ਜਦੋਂ ਇੱਥੇ ਇਸ ਸਪੈਸੀਫਿਕ ਇਸ਼ੂ ਦੀ ਗੱਲ ਆਉਂਦੀ ਹੈ ਸਟਬਲ ਬਰਨਿੰਗ ਦੀ ਹਾਊ ਵੁੱਡ ਯੂ ਲਾਈਕ ਟੂ ਸੀ ਇਟ ਇਨਕਲੂਡਿਡ ਐਜ਼ ਪਾਰਟ ਆਫ ਦ ਇਲੈਕਸ਼ਨ ਪੰਜਾਬ ਦਾ ਜੋ ਇਲੈਕਸ਼ਨ ਆਉਣ ਵਾਲਾ ਹੈ ਕਿਸ ਤਰ੍ਹਾਂ ਇਸ ਚੀਜ਼ ਦੀ ਇਨਕਲੂਜਨ ਹੋਣੀ ਚਾਹੀਦੀ ਹੈ ਕੈਂਪੇਨਸ ਦੇ ਵਿੱਚ ਦੇਖੋ ਜੀ ਅਸ਼ਮਿਤਾ ਜੀ ਇਹਦੇ 'ਚ ਤਿੰਨ ਸਟੇਕ ਹੋਲਡਰ ਹੈ ਦੋ ਵਿੱਚੋਂ ਬੋਲ ਸਕਦੇ ਹੈ ਇੱਕ ਸਾਇਲੈਂਟ ਹੈ ਔਰ ਜਿਹੜਾ ਸਾਇਲੈਂਟ ਹੈ ਉਹ ਸਭ ਤੋਂ ਇੰਪੋਰਟੈਂਟ ਔਰ ਇਹ ਮੇਰੇ ਕਹਿਣ ਤੋਂ ਇਹ ਭਾਵ ਹੈ ਇੱਕ ਗੌਰਮੈਂਟ ਹੈ ਉਹਨੇ ਲੈਜਿਸਲੇਸ਼ਨ ਬਣਾਉਣੇ ਹੈ ਪੈਸੇ ਲਾਉਣੇ ਦੂਜਾ ਫਾਰਮਰ ਹੈ ਉਹਦਾ ਨਫਾ ਨੁਕਸਾਨ ਹੈ ਔਰ ਇਹਨਾਂ ਦੋਨਾਂ ਨੇ ਕੰਮ ਕਰਨਾ ਹੈ ਸਾਇਲੈਂਟ ਪਾਰਟਨਰ ਵਾਸਤੇ
और साडा साइलेंट पार्टनर केड़ा है तुसी भी सोच रहे होगे, वो साडी नेचर है, वो साडी एनवायरमेंट है। अगर असी अगर जदों वो बोल पई तो वो इन्हां दोनों नूं ज्यादा नुकसान करती है, इस तरह अपने दूजियां नूं। हुण आपां चाहुंदे हां वी इहदा होणा की चाहीदा। आई सिंपली थिंक वी साडे कोल 12,500 पिंड है पंजाब च, और इहदे च सानूं अवेयरनैस प्रोग्राम करना। मैं चाहुंदा कि जिहड़ियां साडियां पंचायतां हैं उन्हां कोल इनफ फंड, अगर तुसी जिहड़े थोड़े जे स्किल्ड लोग उन्हां नूं ट्रेनिंग दे के वो जिमीदारां नूं इहदे फायदे नुकसान दसन, एटलीस्ट उन्हां नूं मैंटली कॉग्निशनली उन्हां नूं प्रिपेयर करन वी तुसी पराली नहीं बालनी, इहदे नाल अपने बड़े नुकसान हुंदे हैं। और वो दो सीजन दे विच एक प्री मानसून जदों अपनी कणक दा हुंदा है और एक पोस्ट मा, उन्हां नूं रख्या जाए और ये 5 साल का प्रोजेक्ट बने, सेम ग्राम सेवक अपने दोबारा पंचायत च ओही लोकां कोल दोबारा जाण, उहदा लेखा जोखा रखण भई पिछले साल साडा इन्ना घटिया, ऐतका इन्ना घटिया, इन्ना सानूं फायदा होया। नाल ही गवर्नमेंट नूं इहदे ते सीरियस होना चाहीदा, जिहड़ियां आपां गल्लां कीतियां उहो जिहियां पॉलिसीज बणाओ। हुण अगे आ के एक चीज़ आउंदी है कि जदों मैं चाइना दा पढ़ रहा सी, उत्थे एक स्टेट है बाई द नेम जिलिन, JILIN, जिहड़े अपने व्यूअर्स देख रहे हैं वो गूगल कर लैन, वो एग्जैक्टली मैं देखा वो जिन्नी पंजाब की आबादी है उन्नी उन्हां दी है, दोनों स्टेट अबाउट 2.8 करोड़ पीपल जी। और चाइना दे विच उस विच कार इंडस्ट्री भी है, एग्रीकल्चर बहुत है, राइस अपने वांगू पंजाब वांगू बहुत पैदा होता। उन्होंने एक प्रोजेक्ट बनाया कि उन्होंने 85% जरा स्ट्रा है राइस का जिन्होंने अपना पराली कहने, उन्होंने उस एनर्जी बनानी। 40% तक वो पहुंच चुके हैं और 40% के नाल करने ही उन्होंने जिहड़ी इलैक्ट्रिसिटी रिक्वायरमेंट है उस स्टेट की वो आलमोस्ट वो मीट करते हैं, पर वो कहें असी 85% कर देंगे विद इन 5 ईयर्स। टेक्नोलॉजी अवेलेबल है, कोई साइंटिफिक तुहानूं उहदे च पैसे लाउण दी लोड़ नहीं, जिथों तुहानूं मिलदी है मशीनरी मिलदी है, अगर पेटेंट दे कोई पैसे देने पैंदे आ उहनूं इंडिया च लाउण वास्ते, उहनां नूं लार्ज स्केल ते लाया जाए। पर लास्ट मैं इत्थे कहना चाहुंदा, इहदे विच जिवें तुहानूं मैं दस्सिया सी वी जिहड़ी माइंड सैट है साडे किसान दा वो चेंज करना पैणा, और उहनूं चेंज करना वो धक्के नाल नहीं होए, धक्के नाल वो करोगे वो अग लाउणगे, उहनां विचारियां कोल रोटी खाण नूं है। और जदों मैं यह कहना रोटी खाने नूं क्यों नहीं है, क्योंकि प्रॉपर सानू प्राइसिंग मिली नहीं है, सो एक पोलिटिकल इशू है, किसी दिन फिर डिस्कस करांगे। पर इहदे विच एक मॉडल एग्रीकल्चर का बन सकता है, मैं थोड़ा जिहा एक्सप्लेन करने की कोशिश करता। इट इज कॉल्ड सर्कुलर एग्रीकल्चर मॉडल। सर्कल एक ऐसी चीज है कि एवरीथिंग स्पिन्स अराउंड विदाउट मच फ्रिक्शन आर अपोजिशन, घूमते रहते हैं घूमते रहते हैं। उतों मेरा यह भाव है कि प्लैंड प्रोडक्शन करो, अगर सोइंग राइस की घट करनी है घट करो, उदों अगे उहदी प्रॉपर मार्केटिंग करो और प्रॉपर उहदी प्राइसिंग करो जी। फिर उहदी प्रिपेयरनैस करो पहला ही, जे अज मैं झोना बीज रहा तो 4 महीने नूं मेरी पराली आनी है, उहदा मैं की करना, साडे सिस्टम इन प्लेस होने चाहिए। हुण की होएगा, इह जिहड़ी क्राप रेजिड्यू मैनेजमेंट है इहनूं 3 तरह के तरीके हैं, फार्मर तां कर रहा क्विक, उह तां अग ला रहा, असीं उहनूं रोकणा, इस करके असी उन्हें फाइनैशियली वायबल बनाना, पैसे देने पैणगे। इस तो अगे जी एनवायरमेंट असी प्रोटेक्ट करनी है, और उस तो उत्तों इस प्रोजेक्ट को वायबल बनाने वास्ते पराली तो सानू इनकम जनरेट करनी पेगी। इनू करने वास्ते असी की करांगे भी उतों एनर्जी बनावांगे, वो जिवें कहा बायो एथनॉल बनावांगे, फिर वो प्रोडक्ट्स बनेंगे, उतों इलैक्ट्रिसिटी बनेगी, इलैक्ट्रिसिटी रीन्यूएबल होएगी, आए साल फिर पराली की लोड़ पेगी। सो राह सानू मिल रहा है, मटीरियल चल रहा है, लोगों नू थोड़े पैसे मिल रहे हैं, सो ये सर्कल अगर असी इन्हू चला दीए तो एक सोर्स ऑफ इंप्लॉयमेंट भी है, किसान भी अपने खुश हो जाएंगे, एनवायरमेंट भी बच जाऊगी, रोज के जेडे नारे लगते हैं वह भी हट जाएंगे, सो इन द एंड एवरीबॉडी विल बी विनर। साडे अज कहण दा मतलब यह है कि असी सारे जाने च मेहनत करिए, किसी कंट्री का हैल्दी इकानमी, हैल्दी एनवायरमेंट, हैल्थी लोग, ये सब तो ज्यादा वड्डा वैल्थ है। Absolutely. और ये सारे असी इस प्लैनेट ते ह्यूमन एनिमल इंक्लूडिंग प्लांट्स असी हारमोनी च रह सकिए जी।
And I think, Dr. Bajwa, you know, what a, it's inspirational, but it's also a wake-up call. Because, jidda kehnde na, like, angrezi de vich kafi popular saying hai ki, there's no planet B. Sanu ehi ek planet mile hai, is to baad koi hor nahi hai saade layi. Matlab, you know, Elon Musk and Jeff Bezos paave space de vich chakkar kat rahe hai. Baaki saare alay saade layi ehi ek thaan hai, na. Innu saambna, innu agli peediyan layi vadhiya rakhna hai saade saare di obligation hai ki. And once again, science utthe hai ki, we have the solutions. Tusi is Chinese province baare sanu dasya, they have used technology in the same situation, and already us province di addi electricity produce kare, and 80% unna da goal hai ga aan wale samay de vich. Punjab ji kyun nahi ho sakda, right? That's the big question to ask. Dr. Rishpal Singh Bajwa, thank you so much. Tusi you know, is bahut hi important mudde te jo aaj di date de vich relevant hai, paave oh kisani pakh to hoye, environment pakh to hoye, economic ya political एंगल तो हुए. थैंक यू सो मच कि तुसी साडे नाल जुड़ के इस सारी चीज़ों की जानकारी शेयर की. जरूर साडे नाल फिर जुड़ो. वी हैव अ लॉट टू टॉक अबाउट, खासकर जो पंजाब की गल आती आने वाले समय के विच, जरूर तुहानू वापस लैके आवेंगे. बट हुण सानू दिओ इजाजत. डॉक्टर रिशपाल सिंह बाजवा जी, सत श्री अकाल. सत श्री अकाल जी शमिता जी, तुहानू भी, तुहाडे सब व्यूअर्स नू भी. थैंक यू. चढ़दी कला च रहो, अरे इहो जिहे प्रोग्राम करदे रहो. सो यू आर डूइंग अ ग्रेट सर्विस, यूर टीवी इज डूइंग अ ग्रेट सर्विस टू द Punjabi community all over the world. Thank you so much, Dr. Bajwa. Appreciate it. ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ. ਐਂਡ ਜਿਸ ਤਰ੍ਹਾਂ ਡਾਕਟਰ ਬਾਜਵਾ ਨੇ ਕਿਹਾ, ਯੂ ਨੋ, ਇਹ ਚੈਨਲ, ਇਹ ਮੰਚ, ਇਹ ਕਮਿਊਨਿਟੀ ਦਾ ਚੈਨਲ ਹੈ, ਤੁਹਾਡੇ ਲਈ ਬਣਿਆ. ਇਹੋ ਜਿਹੇ ਮੁੱਦੇ ਜੋ ਸਾਡੀ ਕਮਿਊਨਿਟੀ ਲਈ ਖਾਸ ਕਰਕੇ ਬਹੁਤ ਮਾਇਨੇ ਰੱਖਦੇ ਹੈ, ਲਗਾਤਾਰ ਤੁਹਾਡੇ ਨਾਲ ਪੇਸ਼ ਕਰਦੇ ਰਹਿੰਦੇ. ਆਫਕੋਰਸ ਨਿਊਜ਼ ਵੀ ਇੰਪੋਰਟੈਂਟ ਹੁੰਦੀ ਹੈ, ਬਟ ਸਾਨੂੰ ਲੌਂਗ ਟਰਮ ਸੋਚਣਾ ਚਾਹੀਦਾ ਹੈ ਕਿ ਸਾਡੀ ਇੱਕ ਕਮਿਊਨਿਟੀ ਦੇ ਨਾਤੇ ਪ੍ਰਾਇਓਰਿਟੀਜ਼ ਕੀ ਹੋਣੀਆਂ ਚਾਹੀਦੀਆਂ. ਹਰੇਕ ਨੂੰ ਪੰਜਾਬ ਦਾ ਦਰਦ ਹੈ, ਲੇਕਿਨ ਪੰਜਾਬ ਦੇ ਜੋ ਸਮੱਸਿਆ ਹਨ ਉਹਨਾਂ ਦੇ ਸੋਲੂਸ਼ਨਸ ਅਗਰ ਤੁਹਾਡੇ ਅੱਗੇ ਹੈ, ਦੈਨ ਵੇਅਰ ਇਜ਼ ਦ ਡਿਸਕਨੈਕਟ? ਜੋ ਅਸੀਂ NRI ਬੈਠੇ, ਜੋ ਤੁਸੀਂ ਵਾਚ ਕਰੇ ਇਸ ਪ੍ਰੋਗਰਾਮ ਨੂੰ, ਅਗਰ ਤੁਸੀਂ ਕਿਸੇ ਵੀ ਅਬਰੋਡ ਦੇ ਮੁਲਕ ਦੇ ਵਿੱਚ ਵੱਸਦੇ ਹੋ, ਅਮੈਰੀਕਾ, ਕੈਨੇਡਾ, UK, ਆਸਟ੍ਰੇਲੀਆ, ਜਿੱਥੋਂ ਵੀ, ਚਾਂਸਿਸ ਆਰ ਕਿ ਤੁਹਾਡੇ ਕੋਲ ਕੁਛ ਪਾਵਰ, ਕੁਛ ਫਰੀਡਮ, ਕੁਛ ਫਾਈਨੈਂਸ਼ੀਅਲ ਰੀਸੋਰਸਿਸ ਹੈਗੇ ਕਿ ਅਗਰ ਤੁਸੀਂ ਸੱਚੀ ਪੰਜਾਬ ਦਾ ਦਰਦ ਰੱਖਦੇ ਹੋ, ਦੈਨ ਸੋਚੋ ਕਿ ਤੁਹਾਡੇ ਰੀਸੋਰਸਿਸ, ਤੁਹਾਡੀ ਇਹ ਪਾਵਰ ਕਿਸ ਤਰ੍ਹਾਂ ਇਸਤੇਮਾਲ ਹੋ ਸਕਦੀ ਹੈ, ਤਾਂ ਕਿ ਪੰਜਾਬ ਦੀ ਜੋ ਸਮੱਸਿਆ ਹਨ, ਪ੍ਰੋਬਲਮਾਂ ਹੈਗੀਆਂ, ਉਹਨਾਂ ਦੇ ਸੋਲੂਸ਼ਨਸ ਸਾਨੂੰ ਇੰਪਲੀਮੈਂਟ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਏ. ਸੋ ਇਸ ਪ੍ਰੋਗਰਾਮ ਦੇ ਵੀ ਇਹੀ ਸਾਡਾ ਗੋਲ ਸੀਗਾ ਇਸ ਪ੍ਰੋਗਰਾਮ ਦੇ ਨਾਲ. ਅਤੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਅੱਜ ਦੇ ਸ਼ੋਅ ਨੂੰ ਲੈ ਕੇ, ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ. info@justbroadcasting.com, ashmita@justbroadcasting.com. ਹੁਣ ਮੈਨੂੰ ਦਿਓ ਇਜਾਜ਼ਤ. ਸਤਿ ਸ਼੍ਰੀ ਅਕਾਲ.